परमेश्वर जी दे जोत जहूर दे वारस थन गुरु नानक पातशाह जी उन्हां दी करनी अगे आओ पागां वाले सिर झुकाइए सारे अदब नाल भर के आखिए वाहिगुरु जी का खालसा वाहिगुरु जी की फतेह। तारनहार तारन शब्द नाल बाणी नाल रब जी दे ज्ञान नाल जिन्हां नूं नहीं सी जिंदगी दी समझ ਉਹ ਹੁਣ ਸਮਝਾਂ ਵਾਲੇ ਬਣ ਰਹੇ ਨੇ ਜਿਹੜੇ ਭਟਕ ਗਏ ਸਨ ਉਹਨਾਂ ਨੂੰ ਰਸਤੇ ਮਿਲ ਰਹੇ ਨੇ ਜਿਹੜੇ ਬੇਸਮਝੀ ਵਿੱਚ ਸਨ ਉਹਨਾਂ ਨੂੰ ਭਾਗਾਂ ਵਾਲੇ ਧੰਨ ਗੁਰੂ ਨਾਨਕ ਜੀ ਰੱਬੀ ਜ਼ਿੰਦਗੀ ਦੀ ਸਮਝ ਦੇ ਰਹੇ ਨੇ। ਇਤਿਹਾਸ ਅਗਲੀ ਜੋ ਸਾਖੀ ਲਿਖਦਾ ਹੈ ਉਹ ਸਾਖੀ ਸਾਡੀ ਬੁੱਧੀ ਦੇ ਤਲ 'ਤੇ ਸਮਝਣ ਤੋਂ ਇਤਨਾ ਜਾਪਦਾ ਮੂਰਖ ਨੂੰ ਤਾਂ ਉਹ ਪਰੇ ਦੀ ਹੈ ਪਰੇ ਦੀ ਹੈ ਪਰੇ ਦੀ ਹੈ। ਜੋ ਸ਼ਬਦ ਸਾਖੀਕਾਰਾਂ ਨੇ ਵਰਤਿਆ ਉਹ ਸ਼ਬਦ ਪਕੜ ਵਿੱਚ ਨਹੀਂ ਆ ਰਿਹਾ ਸਮਝ ਵਿੱਚ ਨਹੀਂ ਆ ਰਿਹਾ। ਸਾਖੀਕਾਰ ਕਲਯੁੱਗ ਦਾ ਉਧਾਰ ਲਿਖਦੇ ਨੇ ਕਲਯੁੱਗ ਦਾ। ਹੁਣ ਕਲਯੁੱਗ ਕੌਣ ਹੈ? ਇਹਨੂੰ ਅਸੀਂ ਵਿਅਕਤੀ ਦੇ ਰੂਪ ਵਿੱਚ ਦੇਖੀਏ। ਕਲਯੁੱਗ ਬਾਰੇ ਕਿਤਨਾ ਦੀ ਗੱਲ ਆਪਾਂ ਕਰੀਏ ਕਿਤਨਾ ਦੀ ਗੱਲ ਆਪਾਂ ਸਮਝੀਏ। ਜੋ ਸਾਖੀ ਪੜ੍ਹਦੇ ਹਾਂ ਉੱਥੇ ਇੱਕ ਵਿਚਿੱਤਰ ਜਿਹਾ ਵਾਤਾਵਰਨ ਉੱਥੇ ਸਾਖੀਕਾਰਾਂ ਨੇ ਸਿਰਜਿਆ ਹੈ ਜਾਂ ਇੰਝ ਕਹਿ ਲਈਏ ਉਹਨਾਂ ਅੰਦਰ ਗੁਰੂ ਵੀ ਬੈਠੇ ਨੇ ਉਹਨਾਂ ਅੰਦਰ ਪ੍ਰਭੂ ਦੀ ਜੋਤ ਵੀ ਹੈ। ਉਹ ਲਿਖ ਰਹੇ ਨੇ ਗੁਰਦੇਵ ਜੀ ਦੀ ਜ਼ਿੰਦਗੀ ਦੀ ਸਾਖੀ। ਉੱਥੇ ਸ਼ਬਦ ਕਲਯੁੱਗ ਦਾ ਅਤੇ ਗੁਰੂ ਨਾਨਕ ਜੀ ਦਾ ਮਿਲਾਪ ਦੀ ਗੱਲ ਭੇਟ ਦੀ ਗੱਲ ਮੁਲਾਕਾਤ ਦੀ ਗੱਲ ਆਹਮਣੇ ਸਾਹਮਣੇ ਦੀ ਗੱਲ ਕਰੇ ਨੇ। ਤਰਕ ਦੀ ਦੁਨੀਆ ਵਿੱਚ ਵੱਖਰੇ ਵੱਖਰੇ ਅਰਥ ਵੱਖਰੇ ਵੱਖਰੇ ਪ੍ਰਭਾਵ ਵੱਖਰੇ ਵੱਖਰੇ ਇੱਥੇ ਵਿਚਾਰ ਅੰਤਰ ਮੌਜੂਦ ਹਨ ਮੌਜੂਦ ਰਹਿਣਗੇ ਵੀ। ਵਿਚਾਰ ਅੰਤਰਾਂ ਦੇ ਵਖਰੇਵੇਂ ਨੂੰ ਦਾਨਿਆਂ ਨੇ ਮਾੜਾ ਨਹੀਂ ਗਿਣਿਆ ਭਲਾ ਹੀ ਆਖਿਆ ਹੈ। ਵਿਚਾਰ ਅੰਤਰ 'ਤੇ ਜਿਵੇਂ ਜਿਵੇਂ ਸਮਝ ਬਰਾਬਰ 'ਤੇ ਜਾਏਗੀ ਸ਼ਾਇਦ ਇੱਕ ਦਿਨ ਜਾ ਕੇ ਅਭਾਵ ਹੋ ਜਾਣਗੇ। ਜਿਹੜੇ ਸਮਾਜ ਵਿੱਚ ਵਿਚਰਨ ਵਾਲੇ ਅਸੀਂ ਲੋਕ ਵਿਚਾਰ ਅੰਤਰ ਨੂੰ ਮਨ ਅੰਤਰ 'ਤੇ ਜਾ ਕੇ ਲੈ ਜਾਂਦੇ ਹਾਂ ਉੱਥੇ ਫਿਰ ਮਨਾਂ ਦੇ ਅੰਤਰ ਸਾਨੂੰ ਜਿਸ ਦਸ਼ਾ ਵਾਲੇ ਪਾਸੇ ਧੱਕਦੇ ਨੇ ਉਹ ਵਿਪਰੀਤ ਦਿਸ਼ਾਵਾਂ ਹੁੰਦੀਆਂ ਨੇ। ਉੱਥੇ ਮਿਲਾਪ ਦੀ ਉੱਥੇ ਆਪਸੀ ਸੰਬੰਧ ਦੀ ਉੱਥੇ ਵਿਚਾਰਧਾਰਕ ਇੱਕ ਸੁਰਤਾ ਦੀਆਂ ਸੰਭਾਵਨਾਵਾਂ ਸਾਡੇ ਭੈੜੇ ਮਨ ਅੰਤਰ ਜਿਹੜੇ ਨੇ ਉਹਨਾਂ ਦਾ ਬੀਜ ਨਾਸ ਕਰ ਦਿੰਦੇ ਨੇ। ਆਪਾਂ ਸਾਖੀ ਸੁਣ ਲੱਗੇ ਹਾਂ ਸਾਖੀ ਤਾਂ ਸਾਡਾ ਕਈ ਵਾਰ ਸਾਨੂੰ ਸੁਣਾਈਆਂ ਦਾਨਿਆਂ ਨੇ ਪਤਵੰਤਿਆਂ ਨੇ ਕਥਨਹਾਰਿਆਂ ਨੇ ਲਿਖਣ ਵਾਲਿਆਂ ਨੇ ਕਲਮਾਂ ਚੁੱਕੀਆਂ ਅਤੇ ਲਿਖੀ ਵੀ ਹੈ। ਇੱਕ ਨੇ ਨਹੀਂ ਲਿਖੀ ਕਈਆਂ ਨੇ ਲਿਖੀ ਹੈ। ਤੋ ਜੋ ਲਿਖਿਆ ਹੋਇਆ ਹੈ ਇਹਨੂੰ ਸਾਨੂੰ ਗੁਰਬਾਣੀ ਦੀ ਰੋਸ਼ਨੀ ਵਿੱਚ ਗੁਰਬਾਣੀ ਦੇ ਸੰਦਰਭ ਵਿੱਚ ਗੁਰਬਾਣੀ ਦੇ ਗਿਆਨ ਦੇ ਉਸ ਮਹੱਤਵਪੂਰਨ ਚਾਨਣ ਦੇ ਵਿੱਚ ਸਾਨੂੰ ਕੁਝ ਆਪਣੇ ਅੰਦਰ ਸਮਝ ਲੈਣ ਦੇ ਲਈ
गुरदेव की नज़र दे, उन्हां दी कृपा दे, उन्हां दी कृपालता दे भागां वाले पात्र बनाना पएगा। उस पासे नूं सुरतां दे मोड़े कटाने पैणगे। हुंदा ते औखा कम है। आम तौर ते साडी जिहड़ी विचारधारक सतह है जां सुरत सोच दी सतह है वह अजीब तरह के प्रभावों के थले तुरदी है। उस शब्द का सच, बाणी के ज्ञान का सच, तन गुरु नानक की विचारधारा का सच कई बार साड़ी सुरत जिहड़ी है उन्हों उतना नहीं लेना चाहती जिवें उन्हें लेना चाहिए। आप जी गुरदेव जी की जिंदगी सुन रहे, उन्होंने जीवन में निरंतर घर च बैठ के जिथे भी बैठे आप मिथा प्रति सुनते हैं। कई एक बार सुनते हो गए, कई दो बार सुनते हो गए, कई थोड़ी समझ पैंदी होएगी, कई वधेरी समझ पैंदी होएगी। हुण कल युग की साखी ये गुरु नानक जी जिंदगी विच कहिंदे गुरदेव सच्चे पातशाह एक स्थान ते आसन लाया हुए भाई मरदाना जी कोल ने। की देखदे भाई मरदाना जी? एक गुबार चढ़दा काला बोला विचकार अग वर्गी पा, बड़ा भयानक जिहा। वह कई बार आप बदलना नहीं घटा चढ़दियां देखदे हां, बड़ा अजीब जिहा एक वातावरण साखीकारा ने सिरजिया है। हुण भाई मरदाना जी साडे पात्र ने, गुरदेव सच्चे पातशाह दी नज़र दे पात्र ने, नुमाइंदगी साडी करदे ने। ਉਹ ਸਭ ਕੁਝ ਗੁਰਦੇਵ ਦੀ ਨਜ਼ਰ ਨੂੰ, ਬਖਸ਼ਿਸ਼ ਨੂੰ, ਕਿਰਪਾ ਨੂੰ, ਕਿਰਪਾਲਤਾ ਨੂੰ ਸਮਝਦੇ ਹੋਏ ਆ ਵੀ ਉਹ ਭਾਗਾਂ ਵਾਲੇ ਗੁਰਦੇਵ ਜੀ ਉਹਨਾਂ ਕੋਲ ਸਾਡੇ ਕਮਜ਼ੋਰ ਸੁਭਾਵਾਂ ਦੀ, ਸਾਡੇ ਵਰਗੇ ਭਟਕੇ ਭੁੱਲੇ ਸੁਭਾਵਾਂ ਦੀ ਪਾਤਰਤਾ ਨੁਮਾਇੰਦਗੀ ਕਰਵਾ ਲੈਂਦੇ ਨੇ। ਭਾਈ ਮਰਦਾਨਾ ਜੀ ਬਹੁਤ ਬੇਹੱਦ ਖੂਬੀ ਨਾਲ ਇਹ ਜਿਹੜਾ ਸਾਡੇ ਸੁਭਾਵਾਂ ਦੀ ਪਾਤਰਤਾ ਜਿਹੜੀ ਹੈ ਉਹਨੂੰ ਨਿਭਾ ਜਾਂਦੇ ਨੇ। ਦੁਨੀਆ ਦਾ ਕੋਈ ਵਿਅਕਤੀ ਅੱਜ ਭਾਈ ਮਰਦਾਨਾ ਜੀ ਦੀ ਭੂਮਿਕਾ ਨਿਭਾਉਣ ਲਈ ਕਿਸੇ ਸੰਸਾਰ ਦੇ ਰੰਗ ਮੰਚ ਦੇ ਉੱਤੇ, ਨਾਟ ਮੰਚ ਦੇ ਉੱਤੇ ਚਾਹੇ ਕਿਵੇਂ ਭਾਈ ਮਰਦਾਨਾ ਜੀ ਦੀ ਭੂਮਿਕਾ ਮੈਂ ਨਿਭਾਵਾਂਗਾ, ਉਹਨਾਂ ਦੇ ਜੋ ਜ਼ਿੰਦਗੀ ਦੇ ਪ੍ਰਭਾਵ ਨੇ ਮੈਂ ਦੇ ਸਕਾਂਗਾ ਨਹੀਂ। ਦਸ ਨੂੰ ਮਹਿਸੂਸ ਹੁੰਦਾ ਕਿ ਨਹੀਂ, ਇਹ ਤਾਂ ਭਰਮ ਪਾਲਣ ਵਾਲੀ ਗੱਲ ਹੈ। ਭਾਈ ਮਰਦਾਨਾ ਇਹ ਸਾਰਾ ਦੇਖ ਰਿਹਾ, ਤੱਕ ਰਿਹਾ ਗੁਰਦੇਵ ਦੇ ਕੋਲ, ਸਾਨੂੰ ਮੁੱਖ ਬੈਠਾ ਕਿ ਦਿਖਾਈ ਦੇ ਰਿਹਾ, ਬਹੁਤ ਇੱਕ ਅਜੀਬ ਤਰ੍ਹਾਂ ਦਾ ਵਾਤਾਵਰਨ ਦਿਖਾਈ ਦੇ ਰਿਹਾ। ਤੇਜ਼ ਚੱਖੜ ਹੈ, ਤੇਜ਼ ਮੀਂਹ ਬਰਸਾਤ, ਜ਼ਬਰਦਸਤ। ਪਰ ਸਾਖੀਕਾਰ ਇੱਥੇ ਇੱਕ ਬਾਤ ਬੜੀ ਵਿਚਿੱਤਰ ਜੀ ਲਿਖ ਦਿੰਦੇ ਨੇ, ਇਹ ਜੋ ਕੁਝ ਵੀ ਹੈ ਦੂਰ ਦੂਰ ਹੈ। ਭਾਈ ਮਰਦਾਨਾ ਗੁਰੂ ਨਾਨਕ ਦੇਵ ਜੀ ਨੇੜੇ ਹੋ ਕੇ ਬੈਠੀ ਜਾ ਰਹੇ ਹੈ। ਗੁਰਦੇਵ ਜੀ ਹੱਸ ਕੇ ਵੀ ਕਹਿੰਦੇ, ਮਰਦਾਨਾ ਕੀ ਗੱਲ ਹੈ, ਡਰਦਾ ਕਿਉਂ ਹੈ, ਕਿਤੋਂ ਘਬਰਾ ਰਹੇ ਹੈ? ਬਾਬਾ ਜੀ ਇੰਨਾ ਭਿਆਨਕ ਜਿਹਾ ਦ੍ਰਿਸ਼ ਬਣੀ ਜਾ ਰਿਹਾ ਹੈ, ਮੇਰੇ ਕੋਲ ਤਾਂ ਵੇਖਿਆ ਵੀ ਨਹੀਂ ਜਾ ਰਿਹਾ, ਮੈਂ ਤਾਂ ਅੱਖਾਂ ਹੀ ਡਰਦਾ ਮਾਰਾ ਬੰਦ ਕਰ ਲੈਂਦਾ। ਉਹ ਦੁਨੀਆ ਦੇ ਰੰਗ ਤਮਾਸ਼ੇ ਦੇਖਣ ਵਾਲੇ ਭਿਆਨਕਤਾ ਦਾ ਦ੍ਰਿਸ਼ ਦੇਖ ਹੀ ਨਹੀਂ ਸਕਦੇ। ਉਹ ਸਾਡੀ ਪਾਤਰਤਾ, ਆਪਾਂ ਵੀ ਅੱਜ ਦਿੱਤੀ ਕਿ ਧਿਆਨ ਮਾਰ ਕੇ ਦੇਖਣਾ, ਅਸੀਂ ਵੀ ਭਿਆਨਕਤਾ ਦੇ ਜਿਹੜੇ ਦ੍ਰਿਸ਼ ਨੇ ਜਾਂ ਮਾਹੌਲ ਹੈ ਉਹਨੂੰ ਆਪਾਂ ਦੇਖਣਾ ਪਸੰਦ ਨਹੀਂ ਕਰਦੇ। ਸਾਡੇ ਸਾਹਮਣੇ ਕਿਤੇ ਹਕੀਕਤ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣ ਜਾਏ ਤਾਂ ਸਾਡੇ ਤੇ ਅੰਦਰ ਸੁੰਨਤਾ ਆ ਜਾਂਦੀ ਹੈ, ਮਦਹੋਸ਼ੀ ਆ ਜਾਂਦੀ ਹੈ, ਸਾਡੇ ਅੰਦਰ ਉਸ ਸੁਰਤ ਦੀ ਸੁੱਧ ਬੁੱਧ ਗਵਾਚ ਜਾਂਦੀ ਹੈ। ਅਸੀਂ ਅਜੀਬ ਤਰ੍ਹਾਂ ਦੀ ਮੂਰਛਿਤ ਅਵਸਥਾ ਦੇ
हिस्सेदार बन जाते हैं। भाई मरदाना जी, मेरे गुरदेव नेड़े ही तुरिया जा रहे, नेड़े ही तुरिया जा रहे। गुरु नानक सच्चे पातशाह मरदाना जी, क्यों भाई, की गल है, घबरा के तो रहे हैं, डर के देखो रहे हैं। हुण भाई मरदाना जी, अपनी बेवसी, अपनी अवस्था, जो साड़ी सारी दुनियादारा की अवस्था है, उहदा प्रगटावा कर रहे हैं। हुण भाई मरदाना जी जो सामने देख रहे हैं, बहुत अजीब तरह का वातावरण है, मन डहलदा है, मन घबरा है। बाणी विच भी बचन आ रहे ने, अपने साखी दे अगले हिस्से च उन्होंने सुनेंगे। इस मौके पर गुरबाणी का कहड़ा बचन इस दृश्य में जड़ा है रूपमान करता है, जैसे बारे साड़ी समझ विच, साड़ी चेतना दे विच वह प्रवेश करके सानू उहदा ज्ञान, उहदी समझ पक्की करांदा है। आपां साखी नाम इहदा है कलयुग दी साखी, कलयुग नाल गुरु नानक जी दी मुलाकात दी साखी। हुण कलयुग आपां समझणे, साडे लई कलयुग इह किहड़े लहजे च देखीए, आपां कितना इहनूं समझीए, इह आपणी इस विचार दा, साखी दे प्रवाह दा अपने हिस्सा गुरु नानक सच्चे पातशाह की कृपा न सन्मुख है। आप इतों कुछ लेना है, लईए। आप तैयारी करके रखो अपने आपे की। गुरु नानक जी का जीवन बहुत कुछ दे रहा है, लै लीए, लै लीए, लै लीए, पात्र बनीए, लभीए। इनिया बेनतियां आदर योग जियो, कबूल करो। दासरे दियां भुल्लां माफ़ करनी है। वाहिगुरु जी का खालसा, वाहिगुरु जी की फतह।